जगमोहन सिंह पट्टी एडवोकेट यूट्यूब चैनल अज तुहाडे वास्ते फिर बच्चों की आवाज़ उन्होंने दिल की गल उन्होंने एक अंथक चल रही मेहनत कालना भुख हड़ताल ते कई तरह के शांतमई प्रोटेस्ट उस दे उत्ते गल करन लई अज फिर हाजिर है साडे नाल मीत प्रधान पंजाब साडे नाल ने वो गल करनगे। प्रधान जी तुहाडा की जिहड़ा विचार है जिहड़ा सरकार तक पहुँचना जरूरी है? असीं एआई वर्कर दे नां ते महकमे दे विच काम कर रहे हाँ। असीं महकमे दे विच लगातार 14 साल तो काम कर रहे हाँ। जिहड़ा असीं काम करदे हां इह कोई सीजनल जां ऑफ सीजनल नहीं हैगा, इह लगातार चलन वाला काम है, क्योंकि इस काम दे नाल ही पंजाब दे विच दुध दी जिहड़ी क्रांति आई है वो इसे काम करके आई है। जे अज ये काम रुक रहा है जां साडा सरकार साथ नहीं दे रही तां पंजाब दे विच नकली दुध दा कारोबार बढ़ोतरी हो रही है। त्यौहार नेड़े आ गए ने और त्यौहारां दे उत्ते कोई चैक नहीं, नकली दुध नकली खोया नकली पनीर मठियाईयां ये सारा कुछ प्रचलन चलता रहेगा। देखो जी जिहड़ा पंजाब दे विच दुध पैदा हो रहा अज की पैदावार 16 लाख प्रति लीटर एक दिन के हिसाब ना हो रही है, जिदे 9 लाख लीटर दुध कला लुधियाना शहर वरतदा है। तो असी तो नहीं कह सकते भी नकली बन रहा है, पर सरकार को दिख ही रहा जो 16 लाख लीटर दुध पैदा होंदा है तो 9 लाख लीटर जो दुध वो कले लुधियाने जिले च लग जाता है तो बाकी दुध फिर कितों पूरा कर देंगे। इस करके जेडे पंजाब के लोगों का भविख जे सरकार बचा चाहती है तो इस करके साडे जिहड़े पोस्ट है ये तो गौर करके सानू रेगूलर किया जाए ता जो पंजाब के भविख में बचाया जा सके। असी पिछले काफ़ी अरसे तो पूरी तनदेही नाल जिम्मेवारी निभा रहे हैं, महकमे अंदर बार बार बेनतियां भी कर रहे हैं कि सानू महकमे अंदर रेगुलर किया जाए, पर अजे तक अणथक कोशिशों के बावजूद साड़ी बेनती उत्ते सहयोग अल्टर नहीं किए गए जो साडे नाल सरासर तक्का है। असी अपनी प्राप्त की संबंधित ट्रेनिंग मनसूई गर्भधारण करके असी स्किल्ड वर्कर की श्रेणी विच आ जाते हाँ। असी अपने रेगुलर पे स्केल दे पक्की नौकरी दे हकदार हाँ। साडे हकां नूं अखों परोखे ना किया जाए तो योग हुक्म तुरंत जारी किए जाण जो कि साडे सारे वर्कर अज शादीशुदा हन, बच्चों वाले हन, परिवार वाले हन, जे साडे भविख खतरे विच है तो साडे बच्चों का भविख जिहड़ा वो पहला खतरे विच है। जे साडे बारे सरकार सोचती है जां महकमा सोचता है तां ही साडे बच्चों का भविख उज्जवल हो सकता है। पंजाब दी जवानी नूं सांभण वास्ते एक शांतमई प्रोटेस्ट इस दफ्तर के बाहर किया जा रहा है। पंजाब दी जवानी नूं सांभण लई, पंजाब दी सेहत नूं सांभण लई, पंजाब ते पंजाबीयत नूं सांभण लई ये उपराला करन दा यतन वीरां ने किया, शलाघायोग कदम है, शांतमई कदम है। और जे कोई सज्जन होर कहना चाहता अपनी गल वो जरूर कवे, और तुसी इन्नी दूरों दूरों आए हो, हाजरी भी भरते हो, वारी भी देने हो, तो जिस तरह अपनी गल तुसी सामने रखने का यतन करते हो ये एक वाकई शलाघायोग उपराला है। और डायरेक्टर साहब नू असी इस चैनल दे राही बेनती करते हैं कि असी इन्हां बच्चों की जिहड़ी है जो योग मंग है उसनू नजायज़ ना ठहरा के उसनू लेट ना करके छेती तो छेती उपराला करिए। तो लो एक बारी फिर इधर गल करते हैं। ये शांतमई धरना साडा तकरीबन लगभग एक महीना पूरा होने वाला इस धरने में, जिहड़ी साडी अफसरशाही है जां डायरैक्टर साहब है उन्हां दी सोच ये आ वी ये बैठे आ ना ही साडी आवाज़ सरकार तक पहुँचा रहे है ये ना कोशिश करते भी साडा बार बंद है। डायरैक्टर साहब ने तो सिर्फ इन्ना किया भी मेरी रिटायरमेंट के सिर्फ 2 महीने रह गए, जे बैठे तो बैठे रहन, मैं तो रिटायर होकर उठ जाना तो होर अफसर ने आ जाना। पर डायरैक्टर साहब
ਜੇ ਇਹ ਧਰਨਾ ਸੰਘਰਸ਼ ਅਸੀਂ ਤੇਜ਼ ਕਰਤਾ ਤਾਂ ਬਹੁਤ ਮੁਸ਼ਕਲ ਹੋਊ ਸਰਕਾਰ ਵਾਸਤੇ ਵੀ ਅਤੇ ਮਹਿਕਮੇ ਵਾਸਤੇ ਵੀ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਪੰਜਾਬ ਦੀ ਜਵਾਨੀ ਨੂੰ ਰੋਲਿਆ ਨਾ ਜਾਵੇ। ਪੰਜਾਬ ਕਹਿ ਰਿਹਾ ਵੀ ਪੰਜਾਬ ਗੈਂਗਸਟਰਾਂ ਵਾਲੇ ਪਾਸੇ ਜਾ ਰਿਹਾ। ਕਿਉਂ ਜਾ ਰਿਹਾ? ਹੁਣ ਸਾਡੇ ਬੱਚੇ ਘਰ ਬੈਠੇ, ਉਹਨਾਂ ਨੂੰ ਅਸੀਂ ਪੜ੍ਹਾਉਣਾ ਵੀ ਹੈ, ਕੱਪੜੇ ਵੀ ਦੇਣੇ ਆ, ਸਾਡੇ ਬਜ਼ੁਰਗ ਮਾਂ ਬਾਪ ਆ ਉਹਨਾਂ ਦੀ ਦਵਾਈ ਵੀ ਦੇਣੀ ਆ। ਅਸੀਂ ਧਰਨੇ 'ਤੇ ਬੈਠੇ, ਸਾਡਾ ਪਰਿਵਾਰ ਕਿਵੇਂ ਚੱਲੂਗਾ? ਫਿਰ ਅਸੀਂ ਅੱਕ ਕੇ ਗੈਂਗਸਟਰ ਬਣਾਂਗੇ ਜਾਂ ਕੁਛ ਹੋਰ ਬਣਾਂਗੇ, ਸਾ ਹੋਰ ਰਸਤੇ ਚੁਣਾਂਗੇ? ਗਲਤ ਰਸਤੇ 'ਤੇ ਲਿਜਾਣ ਵਾਲੇ ਇਹ ਅਫਸਰ ਸ਼ਾਹੀ ਹੈ। ਸਾਨੂੰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ, ਸੀਐਮ ਸਾਹਿਬ ਵੀ ਬੱਚਿਆਂ ਵਾਂਗ ਤੁਹਾਡੇ ਹੈਗੇ ਆ ਅਤੇ ਸਾਡੇ ਪੰਜਾਬ ਦੇ ਭਵਿੱਖ 'ਤੇ ਗੌਰ ਕਰੋ। ਤੁਹਾਡੀ ਸਰਕਾਰ ਦੇ 6 ਮਹੀਨੇ ਦੇ ਵਿੱਚ ਆਉਣ ਦੀ ਰਿਕਾਰਡ ਬਣ ਚੁੱਕਿਆ ਵੀ ਸਭ ਤੋਂ ਜ਼ਿਆਦਾ ਧਰਨੇ ਆਮ ਆਦਮੀ ਸਰਕਾਰ ਦੇ ਮੌਕੇ ਲੱਗੇ ਹੈ, ਅਤੇ ਤੁਸੀਂ ਸਾਡੇ ਕੰਮ ਵਿੱਚ ਸੁਧਾਰ ਕਰੋ, ਪੰਜਾਬ ਦੀ ਜਵਾਨੀ ਨੂੰ ਬਚਾਓ, ਰੁਜ਼ਗਾਰ ਦਿਓ। ਅਸੀਂ 14 ਸਾਲ ਤੋਂ ਪ੍ਰੋਟੈਸਟ ਦੇ ਵਿੱਚ ਹਾਂ। ਸਾਡੇ ਜਿੰਨਾ ਮਹਿਕਮੇ ਦੇ ਵਿੱਚ AI ਵਰਕਰ ਹੁਣ ਬਹੁਤ ਜ਼ਿਆਦਾ ਟ੍ਰੇਨਡ ਨੇ ਆਪਦੇ ਕੰਮ ਦੇ ਵਿੱਚ, ਕਿਰਪਾ ਕਰਕੇ ਇਹਨਾਂ ਨੂੰ ਰੈਗੂਲਰ ਕਰੋ ਅਤੇ ਧਰਨੇ ਦੇ ਵਿੱਚ ਬੈਠੇ ਵਰਕਰਾਂ ਦਾ ਸਾਥ ਦਿਓ। ਜਾਇਜ਼ ਮੰਗਾਂ ਔਰ ਜਾਇਜ਼ ਮੰਗਾਂ ਦੇ ਉੱਤੇ ਕਰਵਾਈ ਗਈ ਸੀ ਨਾ ਜੀ, ਸਾਨੂੰ ਸਾਡੀ ਬਕਾਇਦਾ ਇੰਟਰਵਿਊ ਲਈ ਗਈ ਸੀ। ਸਾਨੂੰ 1000 ਮੰਨ ਲਓ ਮਗਰ ਕੋਈ 10-10 ਬੱਚੇ ਸਿਲੈਕਟ ਕੀਤੇ ਗਏ ਸੀਗੇ, ਪਰ ਅਸੀਂ ਸਾਰੇ ਹੋਣਹਾਰ ਸੀ। ਜੇ ਸਾਨੂੰ ਉਦੋਂ ਇਸ ਪਾਸੇ ਨਾ ਲਿਆ ਜਾਂਦਾ, ਅਸੀਂ ਆਪਦਾ ਭਵਿੱਖ ਹੋਰ ਪਾਸੇ ਬਣਾ ਲੈਂਦੇ। ਅਸੀਂ ਇਹਨਾਂ ਨਾਲ ਜੁੜ ਕੇ ਸਮਾਂ ਦੀ ਆਪਦਾ ਭਵਿੱਖ ਬਰਬਾਦ ਕੀਤਾ, ਨਾਲੇ ਅਸੀਂ ਇਹਨਾਂ ਲਈ ਟ੍ਰੇਨਿੰਗ ਕੀਤੀ, ਜਦੋਂ ਕਿ ਇੱਕ ਆਸ਼ਾ ਵਰਕਰ ਨੂੰ ਇਹ ਸਿਰਫ 8 ਜਾਂ 10 ਪੜ੍ਹੀ ਨੂੰ ਲਾਉਂਦੇ ਆ, ਉਹਨੂੰ ਵੀ ਵੱਧਵੀਂ ਪੇ ਦਿੰਦੇ ਆ, ਅਤੇ ਫਿਰ ਸਾਨੂੰ ਕਿਉਂ ਨਹੀਂ? ਅਸੀਂ ਵੀ ਤਾਂ ਨਾਲੇ ਇਹਨਾਂ ਦਾ ਕੰਮ ਕਰਦੇ ਹਾਂ, ਹਾਰਡ ਲਾਉਂਦੇ ਹਾਂ, ਨਾਲੇ ਵੈਕਸੀਨ ਲਵਾਉਂਦੇ ਹਾਂ, ਨਾਲੇ ਅਸੀਂ ਪੜ੍ਹੇ ਲਿਖੇ ਸੀ, ਅਸੀਂ ਉਦੋਂ ਇਸ ਪਾਸੇ ਨਾ ਜਾਂਦੇ। ਸਾਨੂੰ ਪਹਿਲਾਂ ਸਰਕਾਰ ਲੈ ਕੇ ਆਈ, ਸਾਨੂੰ ਰੁਜ਼ਗਾਰ ਦੇਵਾਂਗੇ, ਹੁਣ ਸਾਨੂੰ ਕੁਛ ਵੀ ਨਹੀਂ ਕਹਿ ਰਹੇ। ਇਸ ਤੋਂ ਭਲੀ ਭਾਂਤ ਸਿੱਧ ਹੁੰਦਾ ਕਿ ਸਰਕਾਰ ਨੇ, ਲੋਕਤੰਤਰਕ ਵਿਧੀ ਨਾਲ ਚੁਣੀ ਸਰਕਾਰ ਨੇ ਕਿਸ ਤਰ੍ਹਾਂ ਧੋਖਾ ਕੀਤਾ ਇਹਨਾਂ ਬੱਚਿਆਂ ਦੇ ਨਾਲ। ਇਹ ਗੱਲ ਇੱਕ ਸਾਫ਼ ਤੌਰ 'ਤੇ ਉਜਾਗਰ ਹੋ ਗਈ ਹੈ, ਸਾਹਮਣੇ ਆ ਗਈ ਹੈ। ਕੋਈ ਹੋਰ ਸੱਜਣ ਆਪਣੇ ਵਿਚਾਰ ਜਾਂ ਕੁਛ ਕੋਈ ਗੱਲ ਕਹਿਣੀ ਚਾਹੁੰਦਾ ਜਾਂ ਕਰਨੀ ਚਾਹੁੰਦਾ ਤਾਂ ਉਹ ਜ਼ਰੂਰ ਆਵੇ, ਆਪਣੀ ਗੱਲ ਕਵੇ, ਸਰਕਾਰ ਤੱਕ ਜਾਏਗੀ ਇਹ ਵੀਡੀਓ, ਕੋਸ਼ਿਸ਼ ਕਰਾਂਗੇ ਪਹੁੰਚਾਈਏ। ਇੱਕ ਪਾਸੇ ਪੂਰੇ ਭਾਰਤ 'ਚ ਆਮ ਆਦਮੀ ਪਾਰਟੀ ਦੀ ਜਿੱਥੇ ਬਹੁਤ ਵੱਡੀ ਇਮੇਜ ਹੈ, ਉੱਥੇ ਪੰਜਾਬ ਦੇ ਜਿਹੜੇ ਅਸੀਂ ਵਰਕਰ ਹਾਂ, ਅਸੀਂ ਜਿਹੜੇ ਪੰਜਾਬ ਦੇ CM ਦੀ ਕੋਠੀ ਤੋਂ ਸਿਰਫ 14 ਕਿਲੋਮੀਟਰ ਦੂਰ ਹਾਂ, 30 ਮਿੰਟ ਦਾ ਰਸਤਾ। ਪਤਾ ਨਹੀਂ ਪਿਛਲੇ 26-27 ਦਿਨਾਂ ਤੋਂ ਸਾਡੀ ਆਵਾਜ਼ ਉਹਨਾਂ ਤੱਕ ਕਿਉਂ ਨਹੀਂ ਪਹੁੰਚੀ, ਜਾਂ ਫਿਰ ਸਾਡੀ ਆਵਾਜ਼ ਪਹੁੰਚੀ ਆ, ਉਹ ਸਾਡੀ ਆਵਾਜ਼ ਨੂੰ ਸੁਣ ਨਹੀਂ ਰਹੀ, ਦਬਾ ਰਹੇ ਨੇ। ਪੰਜਾਬ ਦੀ ਜਵਾਨੀ ਉਹਨਾਂ ਦੇ ਗੇਟ ਤੋਂ ਸਿਰਫ 14 ਕਿਲੋਮੀਟਰ ਦੂਰ ਹੈ, ਪਰ ਪਤਾ ਨਹੀਂ ਕਿਉਂ ਉਹ ਪੰਜਾਬ ਨੂੰ ਛੱਡ ਕੇ ਗੁਜਰਾਤ ਅਤੇ ਹਿਮਾਚਲ ਦੀਆਂ ਚੋਣਾਂ ਵਿੱਚ ਵੱਧ ਆਪਣਾ ਧਿਆਨ ਦੇ ਰਹੇ ਨੇ। ਜੇ ਉਹਨਾਂ ਨੇ ਪੰਜਾਬ ਦੇ ਵੱਲ ਨਾ ਧਿਆਨ ਮਾਰਿਆ ਤਾਂ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਲਈ, ਕਾਂਗਰਸ ਅਤੇ ਅਕਾਲੀ ਦਲ ਨਾਲੋਂ ਵੱਧ ਘਾਤਕ ਸਾਬਤ ਹੋਊਗਾ। ਸੋ ਅਸੀਂ ਚਾਹੁੰਦੇ ਹਾਂ, ਅਸੀਂ ਕੋਈ ਬਹੁਤੀ ਵੱਡੀ ਮੰਗ ਨਹੀਂ ਕੀਤੀ, ਅਸੀਂ ਸਾਡੀ ਬਿਲਕੁਲ ਬਹੁਤ ਛੋਟੀ ਮੰਗ ਆ, ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ। ਅਸੀਂ ਕੋਈ ਵੱਡੀ ਕੁਰਸੀ ਨਹੀਂ ਮੰਗਦੇ, ਅਸੀਂ ਸਿਰਫ ਕੰਮ ਮੰਗਦੇ ਹਾਂ, ਸਾਨੂੰ ਕੰਮ ਦਿੱਤਾ ਜਾਵੇ, ਅਸੀਂ ਉਹ ਕੰਮ ਕਰਕੇ ਅਤੇ ਸਰਕਾਰ ਤੋਂ ਆਪਣੀ ਬਣਦੀ ਮਿਹਨਤ ਮੰਗਦੇ ਹਾਂ। ਸੋ ਹੁਣ ਅੱਗੇ ਸਰਕਾਰ ਨੇ ਦੇਖਣਾ ਗਾ ਵੀ ਤੁਹਾਡੀ ਕੋਠੀ ਤੋਂ 14 ਕਿਲੋਮੀਟਰ ਦੂਰ ਪਿਛਲੇ 28-29 ਦਿਨਾਂ ਤੋਂ ਜਿਹੜੇ ਬੱਚੇ ਬੈਠੇ ਨੇ ਪੰਜਾਬ ਦਾ ਭਵਿੱਖ ਵਿੱਚ ਆ, ਵੀ ਉਹਨਾਂ ਬਾਰੇ ਸੋਚਣਾ ਜਾਂ ਨਹੀਂ ਸੋਚਣਾ? ਇਹ ਸਨ ਕੁਝ ਗੱਲਾਂ ਜਿਹੜੀਆਂ ਬੱਚਿਆਂ ਨਾਲ ਕੀਤੀਆਂ। ਇਹ Part 3 ਵੀਡੀਓ ਇਸ ਲਈ ਬਣਾਈ ਗਈ ਹੈ ਕਿ ਸਰਕਾਰ ਨੂੰ ਦੁਬਾਰਾ ਹਲੂਣਾ ਦੇਣ ਦਾ ਯਤਨ ਕੀਤਾ ਜਾ ਸਕੇ, ਸਰਕਾਰ ਦੇ ਦਰਬਾਰ ਦੇ ਤੱਕ ਗੱਲ ਇਹਨਾਂ ਬੱਚਿਆਂ ਦੀ ਪਹੁੰਚ ਸਕੇ। ਔਰ ਜੇ ਕੋਈ ਵੀ ਹੋਰ ਸੱਜਣ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਕਰਨਾ ਚਾਹੁੰਦਾ, ਮੋਸਟ ਵੈਲਕਮ, ਨਹੀਂ ਤਾਂ ਗੱਲਾਂ ਇੰਨੀਆਂ। ਕੋਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ ਔਰ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾ ਦੇਣਾ। ਇਜਾਜ਼ਤ ਲੈਂਦੇ ਹਾਂ, ਸਤਿ ਸ਼੍ਰੀ ਅਕਾਲ।